सरकारां अक्सर ही दावा करदियां ने कि पंजाब दे विचों नशा खत्म कर रहे हैं और नशे का लक तोड़ रहे हैं। नशे दे विच लोग आ किवें जांदे, लगदा कि तुहानूं मुंडे किवें आ जांदे आ, चंगे भले मुंडे देखदे आ, उह वी आ जांदे आ, कोई गरीब घर का भी आ जांदा, कोई नहीं देखता, चक्कर की है जां किवें पैंदे किवें नशे च। साढ़े पिंडां दे विच आम ही आ एक नशे की नर्सरी आ, सांझे काम हो गए, कितें भरत पै रही आ, ठीक है जी, कितें सांझे थां ते कोई होर छबील लगी आ जां कुछ भी लगा, मुंडे कट्ठे हो के भंग नहीं रगड़दे, ठीक है ना। हुण जिहड़े बंदे ने कदे नशा नहीं कीता उहदा पहली बार भंग दा नशा करदा। सो दूजा कारण की आ, दूजा कारण है सैक्स, ठीक है ना। सो मैं संकोच नहीं करदा, मेरियां गल्लां इदां दियां ने, ठीक है। मुंडियां ने हजे तक सैक्स किया नहीं हुंदा, पर उन्हां नूं दिमाग दे विच नालदियां ने एक सैटअप बनाता कि जे तुसीं नशा नहीं करोगे थोड़ी परफॉर्मेंस वधिया नहीं होगी। उदों फिर बंदा इसे चक्कर दे विच पहली बार नशा करदा, जदों कितें मतलब ए ऑब्सेशन बनता वा कितें, तो वह बंदा कहिंदा यार लिया दो मैनूं थोड़ियां लोमोटैल डोडे खवा दो, कुछ खवा दो। तीजियां जिहड़ा हैगा वा कि जदों असीं चार पंज जाने किसी विआह ते पार्टी ते जाने आ, किसी किसी का बर्थडे मनाउने आ, ठीक है, हुण उत्थे एक बंदा पैग नहीं ला रहा, बाकी सारे ला रहे आ, ते उहनूं नाल दे कहिंदे यार इहनूं आ गंद बंदे नूं कदों लै के आए जिहने पैग ही नहीं लाउणा। वो फिर बंदा गंद क्यों अखवाऊगा यार, वो भी चक लूगा गिलास। सत श्री अकाल, तुसीं देख रहे हो पंजाब लोकमत टीवी, मैं जसपाल मान। सरकारां अक्सर ही दावा करदियां ने कि पंजाब दे विचों नशा खत्म कर रहे हैं और नशे का लक तोड़ रहे हैं, पर फिर भी नशे दे नाल मौतां हो रहियां ने। इसे बाबत गलबात कर ली साढ़े नाल सिकंदर ढुड्डी के दा नौजवान है। सिकंदर ढुड्डी के नाम नाल फेसबुक के उत्ते और सोशल मीडिया उत्ते लगातार चर्चा रहिंदे आ, लंबा समा इन्हां ने नशे की दलदल दे विच जिहड़ा गुजारिया, उस तो बाद बाहर आए और हुण लोगों नूं नसीहत भी दे रहे आ और नाल दी नाल इस तरह के नाल काउंसलिंग भी कर रहे आ। जिहड़े मुंडे नशा कर रहे आ उन्हां नूं बाहर कढ़न दा काम कर रहे आ। भाई सिकंदर, सब तो पहला थैंक यू सुमा दित्ता। और ये दरअसल यार नशे दे विच लोग आ किवें जांदे, लगदा कि तुहानूं मुंडे किवें आ जांदे आ, चंगे भले मुंडे देखदे आ, उह वी आ जांदे आ, कोई गरीब घर का भी आ जांदा, कोई नहीं देखता, चक्कर की है जां किवें पैंदे किवें नशे च। देखो पहला तो सारिआं नूं सति श्री अकाल जी। क्वेश्चन तुसीं पुछिआ कि मुंडे नशे दे विच पैंदे किवें आ। देखो ये साडी एक फितरत आ कि असीं हरेक चीज़ नाल पंगा लैंदे आ, ठीक है ना, असीं पंगा लैंदे आ हरेक चीज़ नाल भी आह वी करके देखीए, आह वी करके देखीए, ठीक है। हुण मतलब साढ़े की हुंदा वा, साड़ी ना अट्रैक्शन आ ये कि असीं नशे दे विच खिच्चे कदों जाने आ। साढ़े पिंडां दे विच आम ही आ एक नशे की नर्सरी आ, सांझे काम हो गए, कितें भरत पै रही आ, ठीक है जी, कितें सांझे थां ते कोई होर छबील लगी आ जां कुछ भी लगा, मुंडे कट्ठे हो के भंग नहीं रगड़दे, ठीक है ना। हुण जिहड़े बंदे ने कदे नशा नहीं कीता उहदा पहली बार भंग दा नशा करदा, ठीक है ना। तुसीं मैनूं पुछिआ वा कि मुंडे नशा क्यों करदे आ, हुण जे वड्डे साडे उत्थे बैठ के मेरा मेरे तो वड्डी उम्र दा भरा मेरा पी रहा वा, तो उत्थे मेरा जी करूगा भी बाई ने भी पीता मैं भी पी लां, ठीक है ना। सो दूजा कारण की आ, दूजा कारण है सैक्स, ठीक है ना। सो मैं संकोच नहीं करदा, मेरियां गल्लां इदां दियां ने, ठीक है। मुंडियां ने हजे तक सैक्स किया नहीं हुंदा, पर उहनां नूं दिमाग दे विच नालदियां ने एक सैटअप बनाता कि जे तुसीं नशा नहीं करोगे थोड़ी परफॉर्मेंस वधिया नहीं होगी। उत्सुकता पैदा कर दिंदे, हाँ उत्सुकता पैदा कर दिंदे आ कि थोड़ी परफॉर्मेंस वधिया नहीं होगी जे तुसीं नशा नहीं कर देगे, ठीक है ना। उदों फिर बंदा इसे चक्कर दे विच पहली बार नशा करदा, जदों कितें मतलब ए ऑब्सेशन बनता वा कितें, तो वह बंदा कहिंदा यार लिया दो मैनूं थोड़ियां लोमोटैल डोडे खवा दो, कुछ खवा दो। सो इत्थे पंगा ये दो थावां ने, ये नशे की नर्सरी है, ठीक है ना। तीजियां जिहड़ा हैगा वा कि जदों असीं चार पंज जाने किसी विआह ते पार्टी ते जाने आ, किसी किसी का बर्थडे मनाउने आ, ठीक है, हुण उत्थे एक बंदा पैग नहीं ला रहा, बाकी सारे ला रहे आ, ते उहनूं नाल दे कहिंदे यार इहनूं आ गंद बंदे नूं कदों लै के आए जिहने पैग ही नहीं लाउणा। ਉਹ ਫਿਰ ਬੰਦਾ ਗੰਦ ਕਿਉਂ ਅਖਵਾਊਗਾ ਯਾਰ, ਉਹ ਵੀ ਚੱਕ ਲੂਗਾ ਗਲਾਸ, ਠੀਕ ਹੈ ਨਾ। ਸੋ ਇਹ ਚੀਜ਼ਾਂ ਨੇ ਕਈ ਗੱਲਾਂ। ਅੱਛਾ ਬਈ, ਜਿਹੜੇ ਮੁੰਡੇ ਪੈ ਜਾਂਦੇ ਸਟੇਜ ਤੋਂ, ਮੈਂ ਸੁਣ ਰਿਹਾ ਸੀ ਬੜੇ ਧਿਆਨ ਨਾਲ ਸੁਣਿਆ ਯਾਰ, ਕਿ
ਉਹਦੇ ਲਈ ਪੇਰੈਂਟਸ ਆ ਜਿਹੜੇ ਉਹ ਆਖਰੀ ਸਟੈਪ ਹੁੰਦੇ ਨੇ ਪੌੜੀ ਹੁੰਦੇ ਆ ਬਚਣ ਕਿਵੇਂ ਸਾਡੀ ਸੁਸਾਇਟੀ ਵੀ ਜਦੋਂ ਕੋਈ ਛੱਡ ਦਿੰਦਾ ਉਹ ਕੰਮ ਕਰਨ ਦਾ ਕਿਉਂਕਿ ਇੱਛਕ ਨਹੀਂ ਹੁੰਦਾ ਜਾਂ ਇੱਕ ਵਾਰੀ ਸਰੀਰ ਉਹਨਾਂ ਸਾਥ ਨਹੀਂ ਦਿੰਦਾ ਉਹ ਆਖਦਾ ਮੈਂ ਰੈਸਟ ਕਰਨਾ ਘਰ ਦੇ ਆਖਦੇ ਯਾਰ ਪਹਿਲਾਂ ਤਾਂ ਬੜਾ ਸੀ ਤਾਨੇ ਮੇਨੇ ਸੁਣਦੇ ਆ ਫਿਰ ਕਿਤੇ ਨਾ ਕਿਤੇ ਕਈ ਵਾਰੀ ਬੰਦਾ ਡਿਪਰੈਸਡ ਵੀ ਹੋ ਜਾਂਦਾ ਹੈ ਨਾ ਕੀ ਆ ਕਿਵੇਂ ਛੱਡੂ ਕਿਵੇਂ ਇਹ ਚੀਜ਼ਾਂ ਦੇਖੋ ਜੇ ਹੁਣ ਆਪਾਂ ਮਹਾਰਾਜ ਪਿੰਡ ਖੜ੍ਹੇ ਹਾਂ ਜਿੱਥੋਂ ਮੈਂ ਬਠਿੰਡਾ ਕਰੀ ਜਾਵਾਂ ਭਾਵੇਂ ਦੋ ਦਿਨ ਖੜ੍ਹਾ ਕਰੀ ਜਾਵਾਂ ਬਠਿੰਡੇ ਪਹੁੰਚਿਆ ਨਹੀਂ ਜਾਣਾ ਇਕੱਲੀ ਇੱਛਾ ਨੇ ਕੰਮ ਨਹੀਂ ਕਰਨਾ ਉਹਦੇ ਲਈ ਤਰੀਕਾ ਵੀ ਮੈਨੂੰ ਕਿਸੇ ਕਾਰ ਬੱਸ ਟਰੱਕ 'ਚ ਬਹਿਣਾ ਪਊਗਾ ਉਹ ਲੈ ਕੇ ਜਾਊ ਨਸ਼ਾ ਛੱਡਣ ਦੀ ਇਕੱਲੀ ਇੱਛਾ ਕੰਮ ਨਹੀਂ ਕਰਦੀ ਜਿੰਨੇ ਨਸ਼ੇੜੀ ਆ ਜਿੰਨੇ ਨਸ਼ਾ ਕਰਦੇ ਜਿੰਨੇ ਅਮਲੀ ਆ ਕੀ ਤੁਹਾਨੂੰ ਲੱਗਦਾ ਨਹੀਂ ਗਾ ਵੀ ਉਹਨਾਂ ਨੇ ਕਦੇ ਇੱਛਾ ਰੱਖੀ ਹੋਊਗੀ ਵੀ ਯਾਰ ਨਸ਼ਾ ਛੱਡ ਦੇਈਏ ਛੁੱਟਿਆ ਤਰੀਕਾ ਹੈ ਨਹੀਂ ਗਾ ਠੀਕ ਹੈ ਨਾ ਸੋ ਤਰੀਕਾ ਜਿਹੜਾ ਵਾ ਉਹ ਤੁਹਾਨੂੰ ਸਿੱਖਣਾ ਪੈਣਾ ਵਾ ਠੀਕ ਆ ਤੁਹਾਨੂੰ ਮਤਲਬ ਜਿਹੜੇ ਨਸ਼ਾ ਛੱਡ ਚੁੱਕੇ ਆ ਕਹਿੰਦੇ ਹੁੰਦੇ ਨੇ ਜਿਹੜਾ ਦਿੱਲੀ ਜਾਣ ਦਾ ਰਾਹ ਉਹੀ ਦੱਸੂ ਜਿਹੜੇ ਦਿੱਲੀ ਗਏ ਆ ਠੀਕ ਹੈ ਨਾ ਸੋ ਆਪਾਂ ਹੈਲਪ ਕਰ ਰਹੇ ਹਾਂ ਆਪਾਂ ਦੱਸ ਰਹੇ ਹਾਂ ਵੀ ਆਹ ਤਰੀਕਾ ਭਾਈ ਇੱਥੇ ਤੁਹਾਨੂੰ ਆਹ ਪ੍ਰੋਬਲਮ ਆਊਗੀ ਇੱਥੇ ਆਹ ਆਊਗੀ ਠੀਕ ਹੈ ਨਾ ਕਈ ਬੰਦੇ ਹੁੰਦੇ ਨੇ ਜਿਹੜੇ ਮਨ ਨਾਲ ਛੱਡ ਜਾਂਦੇ ਆ ਕੋਈ ਡਰ ਨਾਲ ਛੱਡਦਾ ਕੋਈ ਕਿਵੇਂ ਜਿੱਦ ਨਾਲ ਛੱਡਦਾ ਕੋਈ ਹੋਪ ਐਂਡ ਸਟਰੈਂਥ ਨਾਲ ਛੱਡਦਾ ਕਿਸੇ ਵੀ ਤਰੀਕੇ ਨਾਲ ਛਡਾਓ ਠੀਕ ਹੈ ਨਾ ਜੇ ਆਪਾਂ ਕਹਿ ਦਈਏ ਵੀ ਛੱਡਿਆ ਕਿਵੇਂ ਜਾਵੇ ਇਹ ਕੁਐਸਚਨ ਥੋੜ੍ਹਾ ਜਿਹਾ ਟੇਢਾ ਵਾ ਇਹ ਸਿਰਫ 100 ਦੇ ਵਿੱਚੋਂ 3-4 ਵਾਲੀ ਕੁਐਸਚਨ ਹੈ ਤੁਹਾਡਾ ਫਿੱਟ ਬੈਠਦਾ ਵਾ ਵੀ ਛੱਡਿਆ ਕਿਵੇਂ ਜਾਵੇ ਉਹ ਛੱਡ ਸਾਰਿਆਂ ਲਈ ਫਿੱਟ ਨਹੀਂ ਬੈਠ ਸਾਰਿਆਂ ਦੇ ਫਿੱਟ ਨਹੀਂ ਬੈਠਦਾ ਉੱਥੇ ਬਾਕੀ 95 ਵਾਲੀ ਇਹ ਆ ਕਿ ਛਡਾਇਆ ਕਿਵੇਂ ਜਾਵੇ ਠੀਕ ਹੈ ਨਾ ਉਹ ਛਡਾਇਆ ਕਿਵੇਂ ਜਾਵੇ ਉਹ ਉੱਥੇ ਮਤਲਬ ਇਹ ਚੀਜ਼ ਵਰਕ ਕਰੂਗੀ ਬਈ ਉੱਥੇ ਆਪਾਂ ਨੂੰ ਦੂਜਿਆਂ ਦੀ ਹੈਲਪ ਕਰਨੀ ਪਊਗੀ ਫਸਿਆ ਬੰਦਾ ਖੁਦ ਨਹੀਂ ਨਿਕਲ ਸਕਦਾ ਯਾਰ ਠੀਕ ਹੈ ਨਾ ਉੱਥੇ ਦੂਜੇ ਲੋਕਾਂ ਨੂੰ ਉਹਦੀ ਹੈਲਪ ਕਰਨੀ ਪੈਣੀ ਹੈ ਸਪੋਰਟ ਕਰਨੀ ਪੈਣੀ ਹੈ ਉਹਨਾਂ ਨੂੰ ਕਿਸੇ ਰੀਹੈਬ 'ਚ ਛੱਡਣਾ ਪਊ ਕਿਤੇ ਡਾਕਟਰ ਕਿਤੇ ਹੋਸਪਿਟਲ ਕਿਤੇ ਨਾ ਕਿਤੇ ਛੱਡਣਾ ਪਊਗਾ ਮਾਪੇ ਤਾਂ ਯਾਰ ਅੱਜ ਕੱਲ੍ਹ ਰੱਸਾ ਹੀ ਲਾਈ ਜਾਂਦੇ ਆ ਵੀ ਇਹਨੇ ਨਹੀਂ ਛੱਡਣਾ ਅਸੀਂ ਤਾਂ ਕਰਕੇ ਦੇਖ ਲਿਆ ਸਾਰਾ ਕੁਛ ਹੁਣ ਜੇ ਵੀਰੇ ਆਪਣੇ ਫੋਨ ਦੀ ਸਕਰੀਨ ਟੁੱਟ ਜੇ ਅਤੇ ਮੈਂ ਲੈ ਜਾਂ DMC ਹੋਸਪਿਟਲ ਦੇ ਵਿੱਚ ਵੀ ਇਹਦੀ ਸਕਰੀਨ ਪਾਓ ਗਲਤੀ ਉਹਨਾਂ ਦੀ ਹੈ ਕਿ ਮੇਰੀ ਹੈ ਉੱਥੇ ਤਾਂ ਮੇਰੀ ਗਲਤੀ ਹੈ ਮਕੈਨਿਕ ਦੇ ਨਹੀਂ ਲੈ ਕੇ ਗਿਆ ਹੁਣ ਜੇ ਅਸੀਂ ਅਮਲੀਆਂ ਨੂੰ ਲੈ ਕੇ ਬਾਬਿਆਂ ਦੇ ਤੁਰੇ ਫਿਰਦੇ ਹਾਂ ਯਾਰ ਉੱਥੇ ਕੀ ਇਲਾਜ ਹੋਜੂ ਬਾਬੇ ਨੇ ਨਸ਼ਾ ਕੀਤਾ ਆਪ ਬਾਬੇ ਨੇ ਨਸ਼ਾ ਆਪ ਕਰਕੇ ਛੱਡਿਆ ਬਾਬੇ ਨੂੰ ਕੀ ਪਤਾ ਠੀਕ ਹੈ ਨਾ ਕਿਉਂਕਿ ਜ਼ਿੰਦਗੀ ਕੀੜੀ ਤੋਂ ਲੈ ਕੇ ਹਾਥੀ ਤੱਕ ਹਰ ਇੱਕ ਬੰਦਾ ਖੁਮਾਰੀ 'ਚ ਰਹਿਣਾ ਚਾਹੁੰਦਾ ਵਾ ਸਵਾਦ 'ਚ ਰਹਿਣਾ ਚਾਹੁੰਦਾ ਜਾਂ ਨਹੀਂ ਚਾਹੁੰਦਾ ਸਾਡੀ ਬਾਣੀ ਵੀ ਕਹਿੰਦੀ ਹੈ ਨਾ ਵੀ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਵੀ ਖੁਮਾਰੀ 'ਚ ਰਹਿ ਭਰਾਵਾ ਪਰ ਬਾਣੀ ਦੀ 'ਚ ਰਹਿ ਹਰੇਕ ਬੰਦਾ ਖੁਮਾਰੀ 'ਚ ਰਹਿਣਾ ਚਾਹੁੰਦਾ ਅਮਲੀ ਨਹੀਂ ਰਹਿਣਾ ਚਾਹੁੰਦਾ ਰੌਲਾ ਇਹ ਆ ਵੀ ਉਹਦੀ ਖੁਮਾਰੀ ਬਦਲਣੀ ਪੈਣੀ ਆ ਤੁਹਾਨੂੰ ਉਹਨੂੰ ਜ਼ਿੰਦਗੀ 'ਚੋਂ ਸਵਾਦ ਆਊਗਾ ਨਾ ਮੇਰੀਆਂ ਸਿੱਧੀਆਂ ਜਿਹੀਆਂ ਗੱਲਾਂ ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਵੀ ਜੇ ਸਾਡੀ ਜ਼ਿੰਦਗੀ 'ਚ ਕੋਈ ਕੁੜੀ ਆ ਨਾ ਉਦੋਂ ਜ਼ਿਆਦਾ ਸੋਹਣੀ ਆ ਗਈ ਪਿਛਲੀ ਦੀ ਬੁੱਕ ਤਾਂ ਘੱਟ ਜੂ ਜੇ ਮੈਂ 5000 ਦੀ ਅੱਜ ਨੌਕਰੀ ਕਰਦਾ ਮੈਨੂੰ 20000 ਦੀ ਨੌਕਰੀ ਕਿਸੇ ਨੇ ਦੇਤੀ ਮੈਂ 5000 ਵਾਲੀ ਉੱਧਰ ਨਹੀਂ ਛੱਡੂ ਕੋਈ ਵੀ ਚੀਜ਼ ਆ ਮਤਲਬ ਸੁਭਾਵਿਕ ਤੌਰ 'ਤੇ ਹਾਂ ਅਤੇ ਜੇ ਜ਼ਿੰਦਗੀ 'ਚੋਂ ਸਵਾਦ ਆਉਣ ਲੱਗੂਗਾ ਨਾ ਪਿਛਲੇ ਨਸ਼ਿਆਂ ਵਾਲੇ ਸਵਾਦ ਉੱਦਣ ਛੁੱਟਣਗੇ ਠੀਕ ਹੈ ਨਾ ਸਾਨੂੰ ਉਹਨਾਂ ਬੰਦਿਆਂ ਦੀ ਜ਼ਿੰਦਗੀ 'ਚ ਸਵਾਦ ਕ੍ਰੀਏਟ ਕਰਨਾ ਪਊਗਾ ਜੇ ਮੈਂ ਇੱਥੇ ਨਸ਼ੇੜੀ ਹੁੰਦਾ ਮੈਂ ਇੱਥੇ ਟੀਕੇ ਨਾਲ ਰੱਜਿਆ ਹੁੰਦਾ ਤੁਸੀਂ ਮੇਰੇ ਕੋਲ ਮੈਕ ਜਿਹਾ ਲੈ ਕੇ ਆਉਣਾ ਸੀਗਾ ਮੈਨੂੰ ਯਾਰ ਸਵਾਦ ਆ ਰਿਹਾ ਵਾ ਮੈਂ ਸਟੇਜ 'ਤੇ ਚੜ੍ਹਦਾ ਤੁਸੀਂ ਮੇਰੇ ਤੋਂ ਬਾਈਟ ਲੈਂਦੇ ਹੋ ਇਹੀ ਸਵਾਦ ਆ ਜ਼ਿੰਦਗੀ ਦਾ ਤਾਂ ਛੱਡੀ ਬੈਠਾ ਠੀਕ ਹੈ ਨਾ ਸੋ ਸਵਾਦ ਆ ਯਾਰ ਅੱਛਾ ਸਿਕੰਦਰ ਅਖੀਰਲਾ ਸਵਾਲ ਆ ਸਮਾਂ ਬਹੁਤ ਵੈਸੇ ਹੋ ਗਿਆ ਕਿਉਂਕਿ ਪਹਿਲਾਂ ਵੀ ਸਟੇਜ 'ਤੇ ਵੀ ਬੋਲ ਕੇ ਆਏ ਹੋ ਯਾਰ ਜਿਹੜੇ ਮੁੰਡੇ ਤਾਂ ਠੀਕ ਆ ਉਹਨਾਂ ਦੇ ਘਰ ਦੇ ਜਾਂ ਸੁਸਾਇਟੀ ਵਾਲੇ ਉਹਨਾਂ ਵਾਸਤੇ ਕੀ ਮੈਸੇਜ ਆ ਕਿ ਭਾਈ ਇਹ ਨਸ਼ਾ ਛਡਾਉਣਾ ਆਹ ਚੀਜ਼ਾਂ ਤੁਹਾਨੂੰ ਵੀ ਕਰਨੀਆਂ ਪੈਣੀਆਂ ਨਸ਼ੇੜੀ ਤਾਂ ਨਸ਼ਾ ਛਡਾਉਣਾ ਉਹ ਤੋਂ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਯਾਰ ਵੀ ਤੂੰ ਆਹ ਕੰਮ ਕਰਨਾ ਤੂੰ ਆਹ ਨਹੀਂ ਕਰਨਾ ਜਾਂ ਤੂੰ ਨਸ਼ੇ ਤੋਂ ਦੂਰ ਰਹਿਣਾ ਟੋਲੀ ਤੋਂ ਦੂਰ ਰਹਿਣਾ ਹੈ ਨਾ ਉਹਦੇ ਲਈ ਤਾਂ ਅਸੀਂ 100 ਚੀਜ਼ਾਂ ਦੀ ਲਿਸਟ ਸਾਹਮਣੇ ਕੱਢ ਕੇ ਰੱਖ ਦਿੰਦੇ ਹਾਂ ਅਤੇ ਘਰ ਦੇ ਹੋ ਗਏ ਜਾਂ ਸੁਸਾਇਟੀ ਹੋ ਗਈ ਉਹਨਾਂ ਨੂੰ ਕੀ ਕਰਨਾ ਚਾਹੀਦਾ ਕਿਉਂਕਿ ਤੁਸੀਂ ਆਪ ਚੀਜ਼ਾਂ ਹਟਾਈਆਂ ਮੈਂ ਤਾਂ ਤੁਹਾਨੂੰ ਪੁੱਛ ਰਿਹਾ ਜੀ ਦੇਖੋ ਜਿਹੜੇ ਯਾਰ ਦੋਸਤ ਪਰਿਵਾਰ ਆ ਠੀਕ ਆ ਉਹਨਾਂ ਨੂੰ ਇਹੀ ਮੈਸੇਜ ਆ ਠੀਕ ਆ ਜੀ ਕਿ ਵੀ ਕਿਵੇਂ ਕਿ ਕਿਸ ਤਰੀਕੇ ਨਾਲ ਛਡਾਇਆ ਜਾਵੇ ਠੀਕ ਆ ਦੋਸਤ ਹਰੇਕ ਬੰਦਾ ਅਮਲੀ 'ਤੇ ਨਾ ਰਾਸ਼ਨ ਲੈ ਕੇ ਪ੍ਰਵਚਨ ਲੈ ਕੇ ਚੜ੍ਹ ਜਾਂਦਾ ਕਿ ਤੂੰ ਪੁਰਾਣੇ ਬੇਲੀ ਛੱਡ ਯਾਰ ਸੰਗਤ ਛੱਡ ਸੰਗਤ ਛੱਡ ਕਹਿੰਦੇ ਹਨ ਦੇਖੋ ਵੀਰੇ ਚਲੋ ਕਿਸੇ ਅਮਲੀ ਦਾ ਮਨ ਬਣ ਗਿਆ ਵੀ ਮੈਂ ਪੁਰਾਣਿਆਂ ਕੋਲ ਨਹੀਂ ਜਾਊਂਗਾ ਮੈਨੂੰ ਇਉਂ ਦੱਸੋ ਚੰਗੇ ਕੋਲ ਭਾਉਂਦੇ ਆ ਚੰਗੇ ਕੋਲ ਨਹੀਂ ਭਾਉਂਦੇ ਕਿ ਪੁਰਾਣੀ ਆਵਾਜ਼ਾਂ ਮਾਰਦੇ ਹੁੰਦੇ ਵੀ ਆ ਜਾ ਠੀਕ ਹੈ ਨਾ ਸੋ ਜੇ ਤੁਹਾਡੇ ਕੋਲ ਕੋਈ ਯਾਰ ਨਸ਼ਾ ਛੱਡਣ ਦੀ ਗੱਲ ਕਰ ਰਿਹਾ ਉਹਦੀ ਹੈਲਪ ਕਰੋ ਠੀਕ ਆ ਅਨਕੰਡੀਸ਼ਨਲ ਲਵ ਕਰੋ ਠੀਕ ਆ ਤੁਹਾਡਾ ਫਰਜ਼ ਬਣਦਾ ਯਾਰ ਤੁਸੀਂ ਕਰੋ ਠੀਕ ਆ ਪਰਮਾਤਮਾ ਆਪੇ ਫਲ ਲਾਊਗਾ ਇੱਕ ਨਾ ਇੱਕ ਦਿਨ ਉਹ ਬੰਦਾ ਠੀਕ ਹੋਊਗਾ ਠੀਕ ਹੈ ਨਾ ਸੋ ਇਲਾਜ ਕਰਾਓ ਠੀਕ ਆ ਉਹਦੀ ਸਪੋਰਟ ਕਰੋ ਠੀਕ ਆ ਉਸ ਤੋਂ ਬਿਨਾਂ ਮਤਲਬ ਹੁਣ ਮਾਪੇ ਜਿਹੜੇ ਆ ਮਾਪਿਆਂ ਨੂੰ ਸਭ ਤੋਂ ਬਾਅਦ 'ਚ ਪਤਾ ਲੱਗਦਾ ਹੁੰਦਾ ਵੀ ਸਾਡਾ ਮੁੰਡਾ ਨਸ਼ਾ ਕਰਦਾ ਠੀਕ ਹੈ ਉਹਨੂੰ
ਵਿਆਹ ਦਿੰਦੇ ਆ ਪਹਿਲਾਂ ਇੱਕ ਪਰਿਵਾਰ ਦੁਖੀ ਹੁੰਦਾ ਫਿਰ ਦੋ ਹੋ ਜਾਂਦੇ ਆ ਆਪਣੇ ਅਕਸਰ ਹੀ ਚੀਜ਼ ਹੁੰਦੀ ਹੈ ਕਿ ਯਾਰ ਜੇ ਮੁੰਡਾ ਵਿਗੜ ਗਿਆ ਜਾਂ ਨਸ਼ਾ ਕਰਦਾ ਤਾਂ ਵਿਆਹ ਦੇ ਆਪੇ ਸੁਧਰ ਜਾਊਗਾ ਬਾਈ ਕੁੜੀਆਂ ਨਸ਼ਾ ਛਡਾਊ ਸੈਂਟਰ ਆ ਯਾਰ ਕੁੜੀਆਂ ਨੂੰ ਨਸ਼ਾ ਛਡਾਊ ਕੇਂਦਰ ਬਣਾਇਆ ਪਿਆ ਲੋਕਾਂ ਨੇ ਵੀ ਬਗਾਨੀ ਧੀ ਆ ਕੇ ਛਡਾ ਦੂਗੀ ਉਹ ਕਿਉਂ ਛਡਾ ਦੂਗੀ ਯਾਰ ਉਹ ਕਰਦੀ ਰਹੀ ਆ ਉਹਦੇ ਕੋਲ ਐਕਸਪੀਰੀਅੰਸ ਆ ਵੀ ਜਾਂ ਉਹਨੂੰ ਤਰੀਕਾ ਪਤਾ ਵਾ ਵੀ ਐਂ ਛੁੱਟੂਗਾ ਉਹ ਪਹਿਲਾਂ ਤੁਹਾਡਾ ਮੁੰਡਾ ਪਹਿਲਾਂ ਇਹਨੂੰ ਠੀਕ ਕਰ ਲਓ ਠੀਕ ਹੈ ਨਾ ਤੁਸੀਂ ਮਤਲਬ ਦੂਜਿਆਂ ਦਾ ਘਰ ਵੀ ਬਰਬਾਦ ਕਰੀ ਜਾਂਦੇ ਹੋ ਠੀਕ ਹੈ ਨਾ ਇਲਾਜ ਨਹੀਂ ਕਰਾਉਣਾ ਆਪ ਇਲਾਜ ਨਹੀਂ ਕਰਾਉਣਾ ਦੂਜੇ 'ਤੇ ਛੱਡ ਦੇਣੀ ਹੈ ਮੁੜ ਕੇ ਬਲੈਕਮੇਲ ਕਰਦੇ ਨੇ ਲੋਕ ਠੀਕ ਹੈ ਨਾ ਸੋ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ ਤੁਹਾਡੇ ਬੱਚੇ ਕੋਈ ਵੀ ਆਸ ਪਾਸ ਨਸ਼ਾ ਕਰ ਰਹੇ ਆ ਉਹਨਾਂ ਦਾ ਸਹੀ ਤਰੀਕੇ ਨਾਲ ਇਲਾਜ ਕਰਾਓ ਠੀਕ ਹੈ ਉਹਨਾਂ ਨੂੰ ਰੀਹੈਬ ਸੈਂਟਰ ਦੇ ਵਿੱਚ ਭੇਜੋ ਉਹਨਾਂ ਨੂੰ ਹੌਸਪੀਟਲ 'ਚ ਲੈ ਕੇ ਜਾਓ ਜਿੱਥੇ ਇਲਾਜ ਹੋ ਰਿਹਾ ਵਾ ਮਾਨਸਿਕ ਹੋ ਰਿਹਾ ਵਾ ਸਰੀਰਕ ਹੋ ਰਿਹਾ ਵਾ ਠੀਕ ਹੈ ਨਾ ਸੋ ਜਿੱਥੇ ਇਲਾਜ ਬਣਦਾ ਵਾ ਯਾਰ ਠੀਕ ਹੈ ਥੈਂਕ ਯੂ ਸਿਕੰਦਰ ਤੁਸੀਂ ਸਮਾਂ ਦਿੱਤਾ ਸੋ ਸਨ ਸਿਕੰਦਰ ਢੁੱਡੀ ਕੇ ਜਿਹਨੇ ਨੌਜਵਾਨ ਨੇ ਇਹ ਚੀਜ਼ਾਂ ਆਪ ਪਿੰਡੇ ਦੇ ਉੱਤੇ ਹਟਾਈਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੋ ਤੁਸੀਂ ਬਣੇ ਹੋਏ ਸੀ ਪੰਜਾਬ ਲੋਕਮਾ ਟੀ ਵੀ ਨਾਲ ਬਹੁਤ ਬਹੁਤ ਮਿਹਰਬਾਨੀ ਤੁਹਾਡੀ